बज गए। हाँ हाँ बई बज गए, 7 बज गए यार। थोड़े ना दो तीन गल्लां थोनू दसे ही आपां किहड़ी गल करनी आ। ठीक है साडी, पहला तां मैं ऐड कर लवां, और ये तो मैनू रिक्वेस्ट भेजी यार इहदे ते, ज्वाइन करन वाली। आवाज आउंदी है मेरी? मैनू माड़ा जिहा दस दिओ वी आवाज आउंदी है सही। नैटवर्क वाला बहुत चक्कर पैंदा साला। एक मिनट भाई अवरीत आ जाए, मैं उन्होंने 1 मिनट ऐड कर लवा बिच। ते भेजी है मैं प्रॉप्स ट्राई नहीं वीडियो बदी बड़े बहुत बढ़िया अच्छा प्रॉप्स भाई। हेलो। आवाज आउंदी है माड़ा? तू ये दस पहला था हाँ ये आती है। पूरी आउंदी है? हाँ बस ठीक है ओ छड़ दो भाई यार गल, कोई चक्कर नहीं। जिहड़ी है मान लैके चलो भी मेन सिस्टम पता की आ, पहले ही कह लो पंजाब च बहुत कुछ चली जांदा, थोनू पता ही है उत्थे लोग किड्डे तंग आ, किहो जिहा माहौल चल रहा है ना, की सिस्टम चल रहा। तां करके 3-4 दिन दा मैं देखी इन्ना, असीं ओह चीज़ ते नहीं कुछ बोले सी भी यार ठीक है आपे कर करा के हट जू, ठीक है आपां भी वधिया नहीं लगदे हले माहौल, भी लोग पहले ही तंग ने उत्थे आपां आप दम लैके बह जाईए। बने ते पर हुण गल की आ, ए यार इन्ना क बंदे नूं तंग कर दिंदे आ, ठीक नहीं गल बई साला, इन्नी क चीज ही आउंदी आ इन्हां ते ना भी ये लफेड़े खाने वाले काम आप करदे आ सब तों पहली गल। ठीक आ यार 7500 आ कोई बंदे, आपां किन्ने क नूं बोलदे आ यार बरीद, आपां नूं किसे ना कोई दिक्कत ही नहीं है, रब दा जिहड़ा को नहीं, मर्जी करवे। किसी नूं कोई माड़ा नहीं, कोई चंगा नहीं। हुण इहदी इंटरव्यू मैं इसे चक्कर च इंटरव्यू नहीं सुनी सी, मैनूं पता वी जिद्दण मैं इंटरव्यू सुनी इहदे ते इक चीच ही आऊ मेरे मूहरे, क्लिप वी आउंदी सी ना मैं उहनूं गांह कर दिंदा मैं सी। भी यही कीता 2-3 दिन, हाँ पर ओह हुण जदों फिर कह उदो लांदा बाद वी मैं पता कितों देखी, इब्राहिमपुरी इन्हें स्टोरियां पाईया होईयां सी, वो मैं देख लिया। उदो बाद तो फिर महा यार ये बाला ही नहीं भी ज्यादा हो। फिर मैं सर्च करके देखी वो भी की बोल रहे, तो बहुत ज्यादा बकवास कर रहे हैं। मैं यही गल कहना उन्हूं, तू तू गल देखा हो किवें कर रहा उहदे च, हे मैं कहा भाई मैं इत्थे मैं उत्थे, यार अहीं तेनूं भुल्ले आ कि तेरे कम्मां नूं आहो कि तेरी वे ऑफ टॉक नूं भुल्ले आ, भी तू किवें गल करदा हुंदा सी ते अज तू किवें गल कर रहा, असीं तेनूं भुल्ले आ एड्डा जदों हैगा सी उदों कतूरे वांगू ही बस। एड्डियां लंडू हरकतां करियां ने, मतलब मेरे समझो बाहर आ भी यार एक नॉर्मल बंदा जिहदा दिमाग सैट आ, पहली गल ओह इहो जी बकवासबाजी करदा नहीं, हाँ तीन नंबर कुट रहा ही नजायज ओ कर रहा, तेरा बरस तेनू यार जानदा कौन आ, इन्हों ऐ तेरा तो सिर पूछ ला कह टब्बर भी तेरा ओल्ड स्कूल है, तू तो पहला मिलिया किवें सी, इन्हों ऐ तो दस दे, तू मिलन तो पहला की कहना हुंदा सी, हाँ उही तां मैं तू तो गल्लां मिल के कहना आया पहले दिन जदे पहले बिचे दिन मिल के गया ना आपदे नाल दे, अज मैं बाई नू मिलिया, मैं अज ऐ कीता, मैनू सिद्धू बाई ने गड्डी च बिठा के गाने सुने, ऐ करे ऐ करे, ओही ये मैं हुण तेनूं गल्लां करदा वी मैं तां आया, मैनू सिद्धू ने बीट भेजती, मैनू कहना इत्थे गाणा लिख दे, मैं लिखता, मैं तां कदे गाणा सुनया नहीं। ओ भाई रहण दे उदों इहने की कुछ कीता, किवें इहने गल्लबात करी आ, किवें इह बोलिया, किवें होर चीजां सी, मैं सारा ओ देखिया थोड़ी जी उदों। आपदे आप च ऊं ईगो हुण वी, मैं पता नहीं बहुत घैंट आ स्टार आ, ओ भरावा सानू पता तू किड्डा क स्टार आ, भाई कहना प्रेम जां नसीब नहीं, भाई फिलहाल इत्थे नसीब दी गल नसीब आ हो रही प्रेम है, ਦਾ ਵੀ ਬਾਈ ਕੋਈ ਨਹੀਂ, ਦੱਸਾਂਗੇ ਸਾਰਿਆਂ ਦਾ ਹੀ ਦੱਸਾਂਗੇ ਹੁਣ। ਕਿਸੇ ਗੇਮ ਗੱਪੇ ਚ ਹੈ ਹੀ ਨਹੀਂ, ਤੂੰ ਹੀ ਫੀਲਿੰਗ ਲਈ ਜਾਂਦਾ ਭਰਾਵਾ, ਤੈਨੂੰ ਜਾਣਦਾ ਕੌਣ ਆ ਤੇਰਾ ਸਿਸਟਮ ਕੀ ਆ, ਠੀਕ ਤੂੰ ਉਹ ਤੈਨੂੰ ਜੇ ਲੋਕ ਕਿਸੇ ਭੁੱਲ ਗਏ ਸੀ, ਲੋਕ ਭੁੱਲ ਗਏ ਸੀ ਵੀ ਚੱਲ ਵੀ ਸਿੱਧੂ ਦਾ ਇਹ ਨਾਲ ਕੋਈ ਉਹ ਸੀ, ਚੰਗਾ ਇਹਨੂੰ ਹੋ ਗਿਆ ਸੀ, ਯਾਦ ਕਰੀ ਪਰ ਇਹ ਉਹੀ ਫੀਲਿੰਗ ਲਈ ਜਾਂਦਾ ਹੁਣ, ਜ਼ਿਆਦਾ ਲੈ ਗਿਆ, ਹੁਣੇ ਥੋੜਾ ਜਿਹਾ ਭਾਲਦਾ ਸੀ। ਦਿੱਕਤ ਨਹੀਂ ਸੀ ਵੀ ਯਾਰ ਠੀਕ ਹੈ ਕਰਾ ਲਿਆ ਵੀ ਕੋਈ ਚੱਕਰ ਨਹੀਂ ਹੈਗੀ ਯਾਰ, ਇਹਨਾਂ ਨੂੰ ਪਤਾ ਕੀ ਲੱਗਦਾ ਵੀ ਉਹ ਹੈ ਨਹੀਂ ਵੀ ਆਪਾਂ ਹੁਣ ਉਹਦੇ ਕੁਛ ਨੰਬਰ ਵੀ ਬੋਲੀ ਜਾਈਏ, ਪਰ ਨਹੀਂ ਕੁਛ ਭਰਾਵਾ ਵੀ ਬੈਠੇ ਆ ਹਜੇ, ਜਿੰਨੀਆਂ ਤੇਰੇ ਕੁ ਚ ਥੋਡੀਆਂ ਉਹਦੇ ਨਾਲ ਸਾਰਿਆਂ ਦੀਆਂ ਗੱਲਾਂ ਹੋਈਆਂ ਹੋਈਆਂ ਨੇ, ਉਹ ਸਾਨੂੰ ਸਾਰੀਆਂ ਹੀ ਪਤਾ ਨੇ।
ਅਸੀਂ ਉੱਥੇ ਹੀ ਰਹੇ ਆ, ਸਾਨੂੰ ਕੱਲੀ ਕੱਲੀ ਗੱਲ ਦਾ ਸਾਡੀ ਦਾ ਸਭ ਦਾ ਪਤਾ ਵੀ ਤੁਹਾਡੇ ਬਾਰੇ ਉਹਦੀ ਕੀ ਸੋਚ ਸੀ। ਇਹ ਕਹਿੰਦਾ ਸੱਚ ਗੱਲ ਸੁਣ ਲਾ, ਮੈਂ ਭੁੱਲ ਜੂ ਫਿਰ। ਇਹ ਕਹਿੰਦਾ ਮੇਰੀਆਂ ਸਟੋਰੀਆਂ ਦੇਖਦਾ ਸੀ, ਉਦੋਂ ਬਾਅਦ ਸਿੱਧੂ ਉਹ ਤੇਰੀਆਂ ਸਟੋਰੀਆਂ ਚਾਵਲੇ ਤਾਂ ਦੇਖਦਾ ਸੀ ਵੀ ਤੂੰ ਕੋਈ ਬਕਵਾਸ ਬਾਜੀ ਤਾਂ ਨੀ ਕਰ ਰਿਹਾ, ਵੀ ਫਿਰ ਤੇਰੀ ਮਾੜੀ ਮੋਟੀ ਤੈਨੂੰ ਫਿਰ ਦੱਸਾਂਗੇ ਵੀ ਕੀ ਸੀ। ਤੂੰ ਜਦੋਂ ਸਟੋਰੀਆਂ ਪਾਈਆਂ ਨੇ ਨਾ, ਤੂੰ ਇਹਨੇ ਗਾਣਾ ਕੱਢਿਆ 24 ਅਪ੍ਰੈਲ ਦੇ ਮਹੀਨੇ ਚ ਵੋਟਾਂ ਤੋਂ ਬਾਅਦ, ਪਹਿਲਾਂ ਤਾਂ ਨੀ ਵੋਟਾਂ ਵਾਲਾ ਪਾਇਆ ਵੀ ਕੀ ਬਣਿਆ ਵੋਟਾਂ ਦਾ। ਹੁਣ ਯਾਰ ਜਿਹਦੀ ਆਪਣਾ ਦੋ ਬੰਦਿਆਂ ਦੀ ਬਣਦੀ ਨੀ, ਹੁਣ ਮੈਂ ਤੇਰੇ ਬਾਰੇ ਕੋਈ ਸਟੋਰੀ ਪਾਊਂਗਾ, ਹੁਣ ਤੈਨੂੰ ਤਾਂ ਲੱਗੂਗਾ ਹੀ ਨਾ ਪਤਾ ਵੀ ਮੇਰੇ ਬਾਰੇ ਪਾਈ ਹੈ, ਹੋਰ ਤੂੰ ਕਿਹਦੇ ਬਾਰੇ ਪਾ ਰਿਹਾ। ਹੋਰ ਤੇਰਾ ਕਿਹੜਾ ਕੋਈ ਉਹ ਖੜਾ ਸੀ ਵੀ ਵੋਟਾਂ ਚ, ਇਹਦਾ ਕੋਈ ਜਾਣਕਾਰ ਖੜਾ ਸੀ, ਇਹਨੇ ਜਾਣ ਕੇ ਪਾਈ, ਉਹਨੇ ਸਕੇਪ ਗੋਟ ਚ ਰਿਪਲਾਈ ਕੀਤਾ ਇਹਨੂੰ। ਉਦੋਂ ਬਾਅਦ ਇਹ ਗਾਣਾ ਕੱਢਿਆ ਇਹਨੇ, ਕਹਿੰਦਾ ਮੈਨੂੰ ਮੇਰੇ ਵਰਸ ਦੇ ਪੈਸੇ ਦਾ ਦੇ ਦੇ, ਕਹਿੰਦਾ ਤੂੰ ਆਪਦੇ ਮੇਰੇ ਵਰਸ ਨਾਲ ਕੋਠੀ ਪਾ ਲਈ, ਹਵੇਲੀ ਪਾ ਲਈ, ਇਹ ਗੱਲਾਂ ਕਰ ਰਿਹਾ ਸੀ ਗਾਣੇ ਚ। ਉਹ ਕਹਿੰਦਾ ਵੀ ਉਦੋਂ ਉਹਨੇ ਰਿਪਲਾਈ ਕਰਨ ਦੀ, ਉਹ ਕਹਿੰਦਾ ਵੀ ਛੱਡ ਪਰਾਂ ਮੈਂ ਨੀ ਕੁਛ ਕਹਿਣਾ, ਅਸੀਂ ਉਹਨੂੰ ਦੱਸਿਆ ਵੀ ਐਂ ਕਹਿੰਦਾ, ਉਹ ਕਹਿੰਦਾ ਛੱਡ ਪਰਾਂ। ਉਦੋਂ ਬਾਅਦ ਫਿਰ ਉਹਨੇ ਲੈਵਲ ਚ ਪੜਾਸ ਕੱਢੀ। ਤੂੰ ਹੁਣ ਵੱਡੀ ਗੱਲ ਇੱਥੇ ਇਹ ਦੇਖ, ਹੁਣ ਮੈਂ ਤੈਨੂੰ ਮੈਂ ਇਹਦੇ ਵਾਲੀ ਗੱਲ ਦਾ ਜਵਾਬ ਇੱਥੇ ਰੱਖ ਦਿੰਦਾ ਵੀ ਇਹ ਕਹਿੰਦਾ ਸੀ ਉਹਨੇ ਮੈਨੂੰ ਬੁਲਾਇਆ, ਉਹਨੇ ਮੈਨੂੰ ਐਂ ਕਰਿਆ, ਇਹ ਫੋਨ ਲਾਇਆ, ਉਹ ਕਰੇ। ਪਹਿਲੀ ਗੱਲ, ਤੂੰ ਉਹਦੇ ਲੈਵਲ ਤੱਕ ਕਦੇ ਪਹੁੰਚ ਨੀ ਸਕਦਾ। ਖੱਚਾ ਤੈਨੂੰ ਮੈਂ ਸਿੱਧਾ, ਤੇਰੀ ਪੱਗ ਦੀ ਸ਼ਰਮ ਕਰਦੇ ਸੀ, ਤੇਰੀ ਦਾੜੀ ਦੀ ਕਰਦੇ ਸੀ, ਤੈਨੂੰ ਕੋਈ ਵਹਿਮ ਹੋਇਆ, ਤੈਨੂੰ ਇਹ ਵੀ ਕਹਿੰਦੇ ਆ ਕੱਲੀ ਵੀਡੀਓ ਵਾਲਾ ਨੀ। ਇਹ ਕਹਿੰਦਾ ਸੀ ਨਾ ਵੀ ਮੈਂ ਸਿੱਧੂ ਨੂੰ ਕਿਹਾ ਵੀ ਜੇ ਤੂੰ ਟੇਢਾ ਚੱਲੇਗਾ ਆਨਲਾਈਨ, ਮੈਂ ਆਨਲਾਈਨ ਵੀ ਟੇਢਾ ਤੇ ਆਫਲਾਈਨ ਵੀ, ਫਿਰ ਤੂੰ ਹੁਣ ਆਫਲਾਈਨ ਜੇ ਮਿਲਣਾ ਨਾ ਟੇਢਾ, ਫਿਰ ਹੁਣ ਇੱਕ ਵਾਰ ਫੋਨ ਤੈਨੂੰ ਜਾਂ ਤੈਨੂੰ ਮੈਸੇਜ ਕਰਾਂਗੇ, ਦੱਸ ਦੀ ਕਦੋਂ ਮਿਲਣਾ ਤੇ ਕਿੱਥੇ ਮਿਲਣਾ, ਉਹ ਵੀ ਹੁਣ ਤੇਰੇ ਨਾਲ ਉਹ ਵੀ ਨਿਬੜ ਨਿਬੜਾ ਕਰ ਹੀ ਲਵਾਂਗੇ। ਠੀਕ ਆ, ਤੇਰੀ ਜਿਹੜੀ ਘਮੇਰ ਹੋਊ ਤੇਰੀ ਉਹ ਵੀ ਕੱਢ ਦਿਆਂਗੇ। ਠੀਕ ਆ, ਮੈਂਸ਼ਨ ਕਰੇ ਨੇ, ਤੂੰ ਚੈੱਕ ਤਾਂ ਕਰਦਾ, ਧਿਆਨ ਨਾਲ ਦੇਖ ਲਈ। ਹੁਣ ਮੈਂ ਤੈਨੂੰ ਦੂਜੀ ਗੱਲ ਦਾ ਜਵਾਬ ਦਿੰਦਾ ਬਾਈ, ਉਹਨੇ ਸਾਡੇ ਵਰਗਿਆਂ ਨੂੰ ਜਿਵੇਂ ਕਹਿ ਲਾ ਵੀ ਤੇਰੀ ਉਹਨੂੰ ਕਿਤੇ ਲੱਗਿਆ ਵੀ ਚੱਲ ਯਾਰ ਮੁੰਡਾ ਅਗਲ ਕਰ ਰਿਹਾ, ਲਿਖਦਾ ਆਪਾਂ ਇਹਦੀ ਹੈਲਪ ਕਰੀਏ, ਹੈਲਪ ਕਰੀਏ। ਨਹੀਂ ਯਾਰ ਤੂੰ ਚੱਕ ਦੇਗਾ, ਕੋਈ ਚੱਕਰ ਵਾਲੀ ਗੱਲ ਨੀ, ਆਪਾਂ ਗਾਣਾ ਕਰ। ਠੀਕ ਆ, ਵੀ ਉਹਦੇ ਨਾਲ ਹੌਸਲਾ ਹੋ ਜਾਂਦਾ ਸੀ ਤੇ ਉਹਦੇ ਗਏ ਤੋਂ ਹੁਣ ਆ ਸਾਰੇ ਲੋਕ ਉਹਦੀਆਂ ਆਡੀਓ ਤੱਕ ਕਦੇ ਸ਼ੂਟਰ ਨੇ ਕਦੇ ਕਿਸੇ ਨੇ ਸ਼ੇਅਰ ਕਰਤੀ, ਆਪਾਂ ਉਹਦਾ ਵੌਇਸ ਤੱਕ ਕਿਤੇ ਸੁਣਾਇਆ ਕਿਸੇ ਨੂੰ ਕੋਈ ਉਹ ਕਰਿਆ ਅੱਜ ਤੱਕ ਆਪਣੇ ਕੋਲੇ 75 ਤਰ੍ਹਾਂ ਦੀਆਂ ਆਡੀਓ ਪਈਆਂ, ਕਿੰਨਾ ਹੀ ਕੁਛ ਆਪਾਂ ਕਈ ਵਾਰ ਮੈਂ ਤੈਨੂੰ ਦੇਖ ਲਾ ਉਹਦੇ ਦਿਨ ਸੁਣਾਇਆ, ਮੈਂ ਦੇਖ ਲਾ ਲੋਕ ਕੀ ਕੁਛ ਪਾ ਰਹੇ ਆ, ਸਾਰਿਆਂ ਦੀਆਂ ਕਰਤੂਤਾਂ ਨੇ ਉਹਦੇ ਚ ਵੀ ਉਹ ਐਂ ਕਹਿੰਦਾ ਸੀ ਆਹ ਦੇਖ ਆ ਉਹਨਾਂ ਵਾਸਤੇ ਇੱਕ ਚੀਜ਼ ਲਿਖੀ ਹੈ ਬਸ। ਉਹ ਜਿਹੜੇ ਹੁਣ ਇੰਟਰਵਿਊਆਂ ਕਰਦੇ ਫਿਰਦੇ ਨੇ, ਕਈ ਕੋਈ ਪੌਡਕਾਸਟ ਕਰੀ ਐ ਕੋਈ ਕੁਛ ਕਰੀ ਜਾਂਦੇ ਨੇ, ਮੈਂ ਦੇਖੀ ਜਾਂਦਾ ਸਾਰਿਆਂ ਦਾ ਮਾਹੌਲ ਚਾਲ ਵੀ ਸਾਡੀ ਐਂ ਕਰਾਤੀ ਬਈ, ਚਲੋ ਠੀਕ ਆ ਵਧੀਆ ਗੱਲ ਆ, ਪਰ ਨਿੰਦੋ ਨਾ ਵੀ ਐਵੇਂ ਨਾ ਬਾਹਲੇ ਐਂ ਨਾ ਬਣੋ ਵੀ ਅਸੀਂ ਨੇੜੇ ਤੇ ਸੀ, ਨੇੜੇ ਨੂੜੇ ਤੇ ਵੀਰੇ ਜੇ ਕੋਈ ਵੀ ਹੋ ਤੁਹਾਡੀ ਲੋੜ ਆ ਸਾਨੂੰ ਸੰਪਰਕ ਕਰੋ, ਜਿਹੜੇ ਇੰਟਰਵਿਊਆਂ ਕਰਦੇ ਨੇ ਸਾਰਿਆਂ ਦੀ ਲੋੜ ਆ ਸਾਨੂੰ ਸੰਪਰਕ ਕਰੋ, ਕੰਮ ਸਾਰਿਆਂ ਨੂੰ ਦਿੱਤੇ ਜਾਣਗੇ, ਸਾਰੇ ਆਪਦਾ ਆਪਦਾ ਉਵੇਂ ਕਰੋ, ਇਨਸਾਫ਼ ਦੀ ਗੱਲ ਕਿਵੇਂ ਕੀਤੀ ਜਾਣੀ ਆ, ਉਦੋਂ ਤਾਂ ਤੁਸੀਂ ਬੋਲਦੇ ਹੀ ਨੀ, ਚਾਹੇ ਕੈਮਰੇ ਤੇ ਆ ਚਾਹੇ ਕੈਮਰੇ ਤੋਂ ਬਿਨਾਂ ਵਾਲੀ ਆ, ਤੁਸੀਂ ਆਓ ਤਾਂ ਸਹੀ ਕਿਤੇ ਤੁਸੀਂ ਕਿੱਥੇ ਆਏ ਹੋ ਅੱਜ ਤੱਕ। ਠੀਕ ਆ, ਜਿਹੜੇ ਬਾਕੀ ਅੱਲੜ ਗੱਲੜ ਪਿੱਲੜ ਪੁੱਲੜ ਜਿਹੜੇ ਵਿੱਚ ਆ ਜਾਂਦੇ ਨੇ ਨਾ ਜੀ, ਇਹ ਫੇਮਲੀ ਸਟੰਟ ਕਰਦੇ ਆ, ਤਾਂ ਤੁਹਾਨੂੰ ਮੈਂ ਪਹਿਲਾਂ ਤਾਂ ਕਹਿ ਦਵਾਂ, ਸਾਡੇ ਕੋਲੇ ਜੇ ਅਸੀਂ ਫੇਮ ਲੈਣੀ ਹੋਵੇ ਨਾ, ਸਿੱਧੂ ਬਾਈ ਦੇ ਇੰਨੇ ਕੁ ਮੈਸੇਜ ਜਾਂ ਸਿਸਟਮ ਸਾਡੇ ਕੋਲੇ ਪਿਆ ਵੀ ਅਸੀਂ ਇੱਕ ਯਾਰ ਆਪਾਂ ਉਹਦੇ ਨਾਲ ਉਹ ਯਾਰ ਰਹਿ ਕੇ ਨਹੀਂ ਫੇਮ ਦਾ ਕਦੇ ਸੋਚਿਆ, ਜਦੋਂ ਜਿਉਂਦਾ ਸੀ ਉਦੋਂ ਵੀ ਕਦੇ ਨਾਲ ਹੁੰਦੇ ਸਟੋਰੀਆਂ ਪਾਉਂਦੇ ਸੀ ਵੀ ਆਹ ਬਾਤ ਇੱਕ ਵੀ ਅਸੀਂ ਚੱਲੇ ਆ ਗੱਡੀ ਚ ਆਏ, ਇਹ ਕਿਸੇ ਕਦੇ ਕਦੇ ਮੈਂ ਕਹਿੰਦਾ ਸਾਲ 6 ਮਹੀਨਿਆਂ ਚ 1-2 ਵਾਰੀ ਫੋਟੋ ਫੁਟੋ ਖਿੱਚ ਲੈਣੀ, ਉਹ ਵੀ ਕਦੇ ਜਦੋਂ ਤਿਆਰ ਹੋਏ ਹੁੰਦੇ ਨਹੀਂ, ਪਰਨੇ ਪੁਰਨੇ ਤਾਂ ਕਦੇ ਖਿੱਚੀ ਨੀ, ਉਹ ਛੱਡ ਪਰਾਂ ਫੋਟੋ ਹੁੰਦਾ ਸੀ ਕੀ ਹੋਇਆ, ਉਹਨੇ ਆਪ ਹੀ ਕਹਿ ਦੇਣਾ ਤੂੰ ਵੀ ਨੀ ਹਟਦਾ ਤੂੰ ਤਾਂ ਹਟ ਜਾ। ਉਹ ਯਾਰ ਵਿੱਚ ਬਾਈ ਤੂੰ ਨਾ ਮੇਰੀ ਗੱਲ ਸੁਣ, ਇੱਕ ਜੋ ਵੀ ਬਾਈ ਹੈਗੇ ਉਹ ਰਾਕਾ ਰਾਕਾ ਲੀਲੀ ਪੀਲੀ ਬਾਈ, ਰਾਕੇ ਨੂੰ ਇਹਦੇ ਵਿੱਚ ਗਿਣੋ ਨਾ, ਪਹਿਲੀ ਗੱਲ ਉਹਦਾ ਲੈਵਲ ਹੀ ਨੀ ਬਾਈ, ਉਹਦੇ ਬਾਰੇ ਤਾਂ ਗੱਲ ਹੀ ਨੀ ਕਰ। ਸਿਸਟਮ ਆ ਜਿੱਦਣ ਉਹਨੇ ਹੁਣ 3-5 ਕਰੀ, ਮੈਂ ਇਹਨੂੰ ਸਿੱਧੀ ਗੱਲ ਉਦਣ ਵੀ ਕਹਿਤੀ ਸੀ 1 ਗੇਰੀ, ਉਹ ਜਿੱਥੇ ਵੀ ਨਿਕਲੂ ਉਹਦੇ ਲਫੇੜੇ ਪੈਣਗੇ, ਮੈਂ ਇੰਨੀ ਗੱਲ ਕਲੀਅਰ ਕਹਿਤੀ। ਹੁਣ ਉਹਦਾ ਕੋਈ ਕਮੈਂਟ ਨਾ ਕਰਿਓ ਰਾਕੇ ਰੂਕੇ ਦਾ, ਜੇ ਅਸੀਂ ਕੋਈ ਗੱਲ ਕਹਿੰਦੇ ਹਾਂ ਅਸੀਂ ਆਪਦੇ ਸਿਰ ਤੇ ਕਹਿੰਦੇ ਹਾਂ, ਨਾ ਸਾਨੂੰ ਕਿਸੇ ਸਾਲੇ ਦੀ ਕੋਈ ਝੇਪ ਆ। ਠੀਕ ਆ, ਇਹਦੇ ਬੋਲਣਾ ਨੀ ਸੀ ਅਸੀਂ, ਨਾ ਸਾਨੂੰ ਕੋਈ ਉਹੋ ਜਿਹਾ ਸਿਸਟਮ ਸੀ ਵੀ ਠੀਕ ਆ ਯਾਰ ਇਹਨੂੰ ਕੀ ਕਹਿਣਾ, ਕਿਉਂਕਿ ਮੈਂ ਇਸੇ ਕਰਕੇ ਇੰਟਰਵਿਊ ਸੁਣੀ ਨੀ ਸੀ, ਅੱਜ ਸੁਣੀ ਤੇ ਅਸੀਂ ਗੱਲਾਂ। ਸਾਨੂੰ ਇੱਕ ਉਹ ਵੀ ਗੱਲ ਦੱਸ ਦੇ ਵੀ ਇਹਨੂੰ ਜਦੋਂ ਸਿੱਧੂ ਦਾ ਤੇ ਇਹਦਾ ਨਸੀਬ ਦਾ ਸੁਲਤਾਨ ਉਹਨਾਂ ਨਾਲ ਰੌਲਾ ਪਿਆ,
हाँ सिद्धू ने इहदे पिछे स्टैंड लिया, इहनूं नसीब उहनां ने अपने, चल कोई भी ला लो, नसीब नूं उहनां ने कहा, पता नहीं मसंद कोई शब्द इहनूं कहा वी हाँ तूं तेरन वी मसंदा नूं आए, सिद्धू भाई ने स्टैंड लिया वी चल वी आए नहीं। उदू बाद सुल्तान होरां दे कई, मतलब एक मुंडा गगन मंडा, चल मेरे नाल पढ़िया एक मुंडा जिहड़ा ओजी घूमण, ओह साडे संगरूर दा कांजले दा ना, चलो मेरे पुराने मतलब ओह सी, मैं सिद्धू भाई नूं कहा मैं बई उहनां नाल, मैं ओहदे गगन मंडल नाल गल कीती उदों, ਉਹ ਕਹਿੰਦਾ ਵੀ ਬਈ ਸਾਡਾ ਕੋਈ ਰੌਲਾ ਨਹੀਂ, ਉਹ ਸਿੱਧੂ ਬਾਈ ਨਾਲ ਸੁਲਤਾਨ ਹੋਰੀ ਕੋਈ ਕਹਿੰਦਾ ਵੀ ਸਾਡਾ ਤੇਰੇ ਨਾਲ ਕੋਈ ਰੌਲਾ ਨਹੀਂ ਬਾਈ, ਵੀ ਅਸੀਂ ਤੇਰੇ ਨਾਲ ਵੀ ਕੋਈ ਉਹ ਨਹੀਂ ਕਰਦੇ, ਉਹ ਕਹਿੰਦਾ ਵੀ ਨਸੀਬ ਨਾਲ ਵੀ ਨਾ ਕਰਿਓ, ਵੀ ਨਸੀਬ ਨੂੰ ਵੀ ਛੱਡ ਦੋ, ਵੀ ਇਹਨੂੰ ਵੀ ਨਾ ਕੋਈ ਗਲਤ ਗੱਲ ਬੋਲਿਓ, ਉਹ ਕਹਿੰਦੇ ਵੀ ਨਹੀਂ ਬਾਈ ਫਿਰ ਇਹਦੇ ਨਾਲ ਨਹੀਂ ਐਂ ਕਰਦੇ, ਫਿਰ ਸਿੱਧੂ ਕਹਿੰਦਾ ਮੇਰੇ ਨਾਲ ਵੀ ਕਰ ਲਓ, ਫਿਰ ਮੈਂ ਵੀ ਚੱਲੂੰਗਾ, ਉਹ ਇਹਦੇ ਪਿੱਛੇ ਸਟੈਂਡ ਲਿਆ, ਤੇ ਇਹ ਉਦੋਂ ਬਾਅਦ ਪੈ ਜਾਂਦਾ ਆਪ ਭੱਜ ਗਿਆ। हाँ हुण इहनूं मैं उही गल कहना, नसीब नूं तूं वड्डा घैंट बणदा, मैं जी टिड्डा, मैं जी फलाणा, सिद्धू बाई दा सुल्तान नाल की रौला सी तैनूं इन्ना पता? हाँ ओह वी गल इंटरव्यू ते आके दस वी सिद्धू ने मेरे पिछे स्टैंड लिया, उहदा तां सुल्तान उहनां नाल कोई रौला ही नहीं सी। हाँ तूं वालिया खच्चा आपदे इहो जे उत्थे नंबर बणाउण लग्गिया, तैनूं की लगदा वी उह है नहीं तां तूं बकवासबाजी करेगा कितें वी बहि के? तैनूं हाँ बंदिआं नाल ऐतकी कहती, जे तैनूं गांह नूं बाली कोई घमेरगर्दी वाला सिस्टम आ ना, तां तूं जिवें करनी हुई ठीक है ना, सानू कोई दिक्कत नहीं, हाँ वीडियो वुडियो नहीं आ साडा, मैं पहले नंबर ते खोलूं तेरा मैसेज, उते आ मैं तेनू नंबर दिना, सिस्टम कर लांगे उते सारा ठीक है। जिम्मेवार उस साल्या बंदे वाली गल कर तू ठीक है, स्ट्रगल टैलेंटा दी गल्लां करदा, जिहड़ा बंदा कनेडा चले गया फिर तू उते सिंपतियां गेन करदा, मैं जी बिना जराबा तो, मैं बिना बूटा तो, नंगे भी इतना परिवार इतना दा कोई भी नहीं तंग होता, ताने करन तो पैसे हैगे ने, तेरे को बूट लैण नू पैसे है नहीं सी, ना फुद्दू इतना दा कोई भी नहीं तंग होता। ਉਹ ਤੂੰ ਇਹ ਦੇਖ ਵੀ ਯਾਰ ਫੁੱਦੂ ਕਿਹੜੇ ਹਿਸਾਬ ਨਾਲ ਬਣਾਉਣ ਬਹਿ ਜਾਂਦੇ ਨੇ ਲੋਕਾਂ ਨੂੰ, ਮੈਂ ਕਿਹਾ ਤੂੰ ਮੈਂ ਸਾਲਿਆ ਕਿਸੇ ਇਹ ਫੈਰੀ ਬਰਫ਼ ਚ ਗਿਆ ਆਏ ਗਿਆ, ਸਾਰੀ ਦੁਨੀਆ ਸਟਰਗਲ ਕਰਦੀ ਆ, ਤੇਰੀ ਕੋਈ ਦੁਨੀਆ ਤੋਂ ਲੈਦਾ ਸਟਰਗਲ ਆ? ਜਿਹੜੇ ਇੱਕ ਸਟੂਡੈਂਟ ਜਿੰਨੇ ਵੀ ਨਹੀਂ ਇਹਨੂੰ ਐ ਪੁੱਛ, ਇਹ ਕਹਿੰਦਾ ਵੀ ਸਿੱਧੂ ਆਏ, ਸਿੱਧੂ ਸਿੱਧੂ ਨੇ ਤਾਂ ਪਹਿਲਾਂ ਬਹੁਤ ਕੁਝ ਕੀਤਾ, ਉਹਨੇ ਤਾਂ ਸਬਜ਼ੀਆਂ ਵੀ ਕੱਟੀਆਂ ਨੇ, ਸਟੂਡੈਂਟ ਟਰੈਕਿੰਗ ਦਾ ਭਾਂਡੇ ਵੀ ਮਾਂਜੇ ਨੇ, ਉਹਨੇ ਤਾਂ ਸਾਰੇ ਟਰੱਕ ਅਨਲੋਡਿੰਗ ਲੋਡਿੰਗ ਦਾ ਕੰਮ ਵੀ ਮੈਨੂਅਲ ਕੀਤਾ, ਉਹਨੇ ਤਾਂ ਬਹੁਤ ਕੁਝ ਕੀਤਾ, ਉਹ ਯਾਰ ਤਾਂ ਉਹੀ ਇੱਕ ਮੈਂ ਆਹੀ ਰੋਣ ਲੱਗ ਗਿਆ, ਮੇਰੇ ਕੋਲੇ ਬੂਟ ਟੁੱਟੇ ਹੋਏ ਸੀ, ਆਏ ਸੀ, ਜੇ ਉਹਦੀਆਂ ਉਹੀ ਆਈਆਂ ਗੱਲਾਂ ਦੱਸੀਏ, ਬਹੁਤ ਕੁਛ ਆ ਉਹਦਾ ਤਾਂ ਹੈ ਜਾ ਵੀ ਉਹ, ਪਰ ਆਪਾਂ ਉਹ ਸਾਡੇ ਦਾ ਆਪਦੀਆਂ ਗੱਲਾਂ ਨੇ ਵੀ ਕੀ ਦੱਸੀਏ, ਹਨਾ ਉਹਨੇ ਤਾਂ ਬਹੁਤ, ਉਹਨੇ ਤਾਂ 500 ਰੁਪਏ ਨੂੰ ਵੀ ਕਈ ਵਾਰ ਕਾਲਜ ਟਾਈਮ ਦੇਖਿਆ ਵੀ ਕਿਵੇਂ ਹੁੰਦਾ ਸੀ, ਤੂੰ ਹੁਣ ਗੱਲਾਂ ਕਰਦਾ ਸਟਰਗਲ ਦੀਆਂ, ਵੀ ਮੈਨੂੰ ਹੀ ਸਿੱਧੂ ਸਮਝੋ, ਨਾਲੇ ਫੇਮ ਤੇਰੇ ਵਰਗੇ ਸਾਲਿਆ ਖੱਚਾ ਅਸੀਂ ਹੁੰਦੇ ਨਾ, ਜਿੰਨਾ ਸਾਡੇ ਕੋਲੇ ਕੁਛ ਪਿਆ ਨਾ ਸਿੱਧੂ ਬਾਈ ਦਾ, ਸਾਰੀਆਂ ਚੀਜ਼ਾਂ ਤੋਂ ਲੈ ਕੇ ਗਾਣਿਆਂ ਤੋਂ, ਉਹਦੀਆਂ ਰਿਕਾਰਡਿੰਗਾਂ, ਉਹਦੀਆਂ ਵੋਕਲਾਂ, ਉਹਦੀਆਂ ਹੋਰ ਚੀਜ਼ਾਂ ਠੀਕ ਆ, ਜਿਹੜੇ ਉਹਨੇ ਸਾਨੂੰ ਵੌਇਸ ਮੈਸੇਜ ਕਰੇ ਆ, ਜੇ ਅਸੀਂ ਫੇਮ ਲੈਣੀ ਹੋਵੇ ਨਾ ਤੇਰੇ ਵਾਂਗੂ ਲੀਰੇ ਖੱਚੇ, ਅਸੀਂ ਉਹ ਚੀਜ਼ਾਂ ਜਨਤਕ ਕਰੀਏ ਬਾਹਰ, ਅਸੀਂ ਆਪਦੀ ਆਈਡੀ ਪਾਈਏ ਡੇਲੀ ਵੀ ਆਹ ਦੇਖੋ ਜੀ ਸਿੱਧੂ ਐ ਗੱਲ ਕਰਦਾ, ਆਏ ਸੀ ਸਾਡੀ ਆ ਗੱਲਾਂ ਸੀ ਨਾਲ ਹੁੰਦਾ ਸੀ ਠੀਕ ਆ, 2 ਸਾਲ ਤੂੰ ਕੰਟੀਨਿਊਸਲੀ ਨਾਲ ਰਿਹਾ ਦਿਨ ਰਾਤ, ਪੂਰਾ ਹਾਂ ਭੈਣ ਜਦ ਆਪਾਂ ਨੂੰ ਫੇਮਾਂ ਭੁੱਲੀਆਂ ਨੇ ਲੈਣੀਆਂ, ਉਹੀ ਤਾਂ ਗੱਲ ਹੈ। ਫੇਮ ਦੇ ਅਸੀਂ ਤਾਂ ਸਿਆਪੇ ਲਏ ਨੇ ਜਦੋਂ ਲਏ ਨੇ ਉਹਦੀ ਖਾਤਰ, ਹਾਂ ਫੇਮ ਬਹੁਤ ਹੋਰ ਹੁੰਦੇ ਨੇ, ਤੁਹਾਡੇ ਵਰਗੀਆਂ ਲੀਰਾਂ ਦਾ ਕੰਮ ਆ ਕਿੰਨੇ ਜਿਨ੍ਹਾਂ ਨੂੰ ਆਪਦੇ, ਬੰਦਿਆਂ ਨੂੰ ਯਾਰ ਬਹੁਤ ਬੰਦੇ ਜਿੰਨੇ ਉਹਦੇ ਉਲਟ ਬੋਲੇ, ਹਰੇਕ ਨਾਲ ਖੈਬੜੇ ਅਸੀਂ ਵੀ, ਹਾਂ ਯਾਰ ਤੂੰ ਬੋਲਿਆ ਕਿਵੇਂ, ਫਿਰ ਹਰ ਇੱਕ ਤੋਂ ਮਾਫੀ ਮੰਗਾ ਕੇ ਫੇਰ ਖਹਿੜਾ ਛੱਡਿਆ ਅਗਲੇ ਦਾ। ਉਹੀ ਮੈਂ ਗੱਲ ਕਹਿਣਾ ਯਾਰ, ਇਹਨਾਂ ਦੀ ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਯਾਰ ਇਹਦਾ ਦਿਮਾਗ ਕਿਹੜੇ ਲੈਵਲ ਤੇ ਹਿੱਲਿਆ ਹੋਇਆ ਯਾਰ, ਤੂੰ ਪਾਗਲ ਆ ਤੂੰ ਬਹੁਤ ਤਕੜੀ ਕਿਸੇ ਗਲਤ ਫਹਿਮੀ ਚ ਤੁਰਿਆ ਫਿਰਦਾ ਤੂੰ, ਜਿਹੜੀ ਉਹ ਬਾਈ ਹਿਸਾਬ ਆ ਨਾਲ ਗਿਆ ਨਾ, ਇੱਕ ਤੂੰ ਆਪ ਬਾਹਰ ਵਗ ਗਿਆ ਬਾਈ, ਬਾਹਰ ਵੀ ਮੈਂ ਗਿਆ, ਮੇਰੀ ਵੀ ਕੋਈ ਮਜਬੂਰੀ ਸੀ, ਮੈਂ ਬਾਹਰ ਨੂੰ ਕਿਹੜਾ ਕੋਈ, ਜਦੋਂ ਲੋੜ ਪਈ ਮੈਂ ਇੱਥੇ ਹੀ ਆ ਸਾਰਾ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਹਰ ਵਾਲੀ, ਹਾਂ ਜਦੋਂ ਲੋੜ ਹੋਈ ਉਦੋਂ ਆਵਾਂਗੇ ਵੀ। ਇਹ ਕੌਣ ਫੋਰ ਉਹ ਯਾਰ, ਇਹ ਤਾਂ ਫੇਕ ਤੇ ਕਹਿ ਪੁੱਛਾ, 5-7 ਪੱਕੇ ਹੀ ਵਿੱਚ ਆਉਣੇ ਹੁੰਦੇ ਨੇ, ਫੌਰਨ ਚ ਲੈ ਗਿਆ, ਫੌਰਨ ਉਹਦੇ ਗਏ ਤੋਂ ਹੀ ਗਏ ਆ, ਪਹਿਲਾਂ ਇੱਥੇ ਸੀ, ਉੱਥੇ ਉੱਥੇ ਸੀ ਭਰਾਵਾ, ਇਹਨਾਂ ਦਿਨ ਰਾਤ ਉਹਦੇ ਨਾਲ ਹੀ, ਵੋਟਾਂ ਤੋਂ ਪਹਿਲਾਂ ਦਾ ਵੀਜ਼ਾ ਆਇਆ ਹੋਇਆ ਸੀ, ਪਰ ਹਾਲਾਂਕਿ ਉਹਨੂੰ ਪਤਾ ਸੀ, ਉਹ ਕਹਿੰਦਾ ਵੀ ਜਾ, ਮੈਂ ਨਹੀਂ ਮੈਂ ਜਾਣਾ ਨਹੀਂ, ਮੈਂ ਤਾਂ ਗਿਆ ਹੀ ਨਹੀਂ, ਉਦੋਂ ਦਾ ਵੀਜ਼ਾ ਆਇਆ ਹੋਇਆ ਸੀ ਭਰਾਵਾ। ਓਏ ਓਏ ਚੱਲੀ ਇਹਨਾਂ ਦੇ ਯਾਰ, ਤੂੰ ਦਫਾ ਕਰ ਓ ਯਾਰ, ਇਹਨੂੰ ਬਾਕੀ ਉਹਦਾ ਹੁਣ ਪ੍ਰੇਮ ਦੀ ਸੁਣ ਲਾ ਭਾਈ, ਹੁਣ ਪ੍ਰੇਮ ਦਾ ਕਹਿੰਦੇ ਵੀ ਪ੍ਰੇਮ ਦਾ ਦੱਸੋ, ਪ੍ਰੇਮ ਦਾ ਦੱਸੋ, ਪ੍ਰੇਮ ਨੇ ਹੁਣ ਗਾਣਾ ਕੀਤਾ, ਮੈਂ ਪਹਿਲਾਂ ਸੁਣਿਆ ਨਹੀਂ ਸੀ, ਫਿਰ ਮੈਂ ਸੁਣਿਆ, ਮੈਂ ਕਿਹਾ ਚੱਲ ਸੁਣਾ ਤਾਂ ਸਹੀ, ਉਹ ਕਹਿੰਦਾ ਮੈਂ ਸਿੱਧੂ ਦੀ ਝੋਲੀ ਐ ਪਾਇਆ, ਕਮਾ ਕੇ ਫਲਾਨਾ ਕਰਿਆ, ਹਨਾ ਵੀ ਜਿੰਨਾ ਕਮਾਇਆ, ਉਹਨੂੰ ਐਂ ਤਾਂ ਪੁੱਛ ਲਿਆ ਕਿ ਵੀ ਜਦੋਂ ਉਹਨੇ 2 ਗਾਣੇ ਬਾਹਰੇ ਵੇਚੇ ਨੇ, ਹਾਂ ਸਿੱਧੂ ਬਾਈ ਦੇ ਕਹਿ ਕੇ
66 ਲੱਖ ਦੇ ਗਾਣੇ ਵੇਚੇ ਨੇ ਉਹ ਪੈਸੇ ਇਹਨੇ ਕੀ ਕਿਹਾ ਉਦੋਂ ਸਿੱਧੂ ਬਾਈ ਨੂੰ, ਕਹਿੰਦਾ ਬਾਈ ਮੈਂ ਕੋਠੀ ਪਾਉਣੀ ਆ, ਮੈਂ ਗਾਣੇ ਬਾਹਰੇ ਵੇਚਦਾ। ਉਹ ਕਹਿੰਦਾ ਚਲ ਵੇਚ ਲਾ। ਇਹਨੇ 2 ਗਾਣੇ 66 ਲੱਖ ਦੇ ਵੇਚੇ ਸੀ ਉਦੋਂ। ਇਹ ਇਹਨੂੰ ਪੁੱਛ ਲਿਓ ਚਾਹੇ ਵੀ 66 ਲੱਖ ਦੇ ਇਹ ਗੱਲਾਂ ਕਰਦੇ ਨੇ, ਅਸੀਂ ਸਿੱਧੂ ਦੀ ਝੋਲੀ ਪਾਤਾ, ਸਿੱਧੂ ਨੇ ਇਹਦੀ ਕੋਠੀ ਪਵਾਈ ਹੈ, ਉਹ ਗਾਣੇ ਵਿਕਾ ਕੇ ਸਿੱਧੂ ਨੇ ਕੋਈ ਰੁਪਈਆ ਨੀ ਲਿਆ ਵਿੱਚੋਂ, ਵੀ ਤੂੰ ਵੇਚ ਕੋਈ ਨੀ ਕੋਠੀ ਪਾ, ਠੀਕ ਹੈ। ਉਦੋਂ ਬਾਅਦ ਜਦੋਂ ਇਹਦੇ ਘਰੇ ਗਏ ਆ, ਜਦੋਂ ਅੰਮ੍ਰਿਤਸਰ ਜਾਂਦੇ ਹੋਏ ਇਹਦੇ ਘਰੇ ਗਏ ਆ, ਸਿੱਧੂ ਬਾਈ ਨੇ ਇਹਦੇ ਡੈਡੀ ਨੂੰ ਕਿਹਾ, ਪ੍ਰੇਮ ਹੋਰਾਂ ਦੇ ਨੂੰ, ਕਹਿੰਦਾ ਜੀ ਮੈਂ ਵੀ ਉਰੇ ਇਹ ਮੇਰੇ ਛੋਟੇ ਭਰਾ ਨੇ, ਕਹਿੰਦਾ ਵੀ ਮੈਂ ਤੁਹਾਡਾ ਵੱਡਾ ਪੁੱਤਾ, ਇਹ ਵੀ ਉਹ ਨੇ ਹਨਾ, ਵੀ ਜੇ ਇਹ ਕੈਨੇਡਾ ਨੇ ਤੁਹਾਨੂੰ ਕੋਈ ਲੋੜ ਆ ਮੈਨੂੰ ਦੱਸਿਓ, ਮੈਂ ਇੱਥੇ ਹਾਂ, ਠੀਕ ਹੈ। ਉਹ ਐਡਾ ਸਟੈਂਡ ਲੈਂਦਾ ਸੀ, ਤੇ ਇਹ ਇੱਕ ਵਾਰ ਗਿਆ ਹੁਣ, ਉਦੋਂ ਬਾਅਦ ਹੁਣ ਜਾ ਕੇ ਆਇਆ ਇਹ ਪਿੱਛੇ ਜੇ। ਉਦੋਂ ਬਾਅਦ ਇਹਦੇ ਮੰਮੀ ਡੈਡੀ ਇੱਕ ਵਾਰੀ ਵੀ ਨੀ ਗਏ, ਉਹ ਦੇਖ ਲੈ ਕਿੰਨਾ ਸੋਚਦਾ ਸੀ। ਤੇ ਇਹ ਹੁਣ ਆਪਦੇ ਆਪ ਨੂੰ, ਹੁਣ ਗਾਣੇ ਇਹਦੇ ਚੱਲ ਨੀ ਰਹੇ ਭਰਾਵੋ, ਹੁਣ ਇਹਨੇ ਦੇਖਿਆ ਵੀ ਆਪਾਂ ਹੁਣ ਆਏ ਨੂੰ ਹੋ ਜਾਈਏ, ਇਹਦੇ ਸ਼ੋਅ ਇਹ ਕਹਿੰਦਾ ਵੀ ਮੈਂ ਆਏ ਆ, ਸਾਰਾ ਕੁਛ ਤੇਰੇ ਸ਼ੋਅ ਤੋਂ ਲੈ ਕੇ ਸਿਸਟਮ ਸਾਰਾ ਕੁਛ ਉਹਨੇ ਦੇਖਿਆ, ਤੈਨੂੰ ਵੀ ਪਤਾ ਇਹਦੀ। ਬਈ ਹੁਣ ਗੱਲ ਸੁਣ ਲਾ, ਇਹਨੂੰ ਪਤਾ ਸੀ ਵੀ ਸਿੱਧੂ ਤੇ ਮਨਕਿਰਤ ਬਾਈ ਦੀ, ਇਹਦੀ ਸਿੱਧੂ ਬਾਈ ਦੀ ਤੇ ਮਨਕਿਰਤ ਦੀ ਬਣਦੀ ਨੀ ਆਪਸ ਦੇ ਵਿੱਚ, ਠੀਕ ਹੈ। ਇਹਦਾ ਪਹਿਲਾ ਸ਼ੋਅ ਚੰਡੀਗੜ੍ਹ ਅਸੀਂ ਗਏ ਲਵਾਉਣ, ਸਿੱਧੂ ਬਾਈ ਕਹਿੰਦਾ ਵੀ ਜਾਓ, ਉਦੋਂ ਮੈਂ ਦੁਬਈ ਜਾਣਾ ਸੀ ਬਾਈ ਉਹਨਾਂ ਕੋਲੇ, ਕਹਿੰਦਾ ਵੀ ਤੂੰ ਲੇਟ ਆ ਜੀ 2 ਦਿਨ, ਮੈਂ ਤੇ ਚਾਚਾ ਰਜਿੰਦਰ ਚਾਚਾ ਅਸੀਂ ਪਿੰਡੋਂ ਗਏ ਸਪੈਸ਼ਲ, ਤੇ ਅਸੀਂ ਇਹਦਾ ਸ਼ੋਅ ਲਵਾਇਆ ਹਨਾ। ਸ਼ੋਅ ਲਵਾਉਣ ਤੋਂ ਬਾਅਦ ਇਹਨੇ ਕੀ ਕੀਤਾ, ਜਦੋਂ ਅਸੀਂ ਹੋਟਲ ਵਾਪਸ ਗਏ, ਗਾਹਾਂ ਬਈ ਪੌੜੀਆਂ ਚ ਮਨਕਿਰਤ ਖੜਾ, ਮਨਕਿਰਤ ਨਾਲ ਬਣਦੀ ਸੀ, ਮਨਕਿਰਤ ਨਾਲ ਐ ਹੱਥ ਮਿਲਾ ਕੇ ਉਹਨੂੰ ਐ ਜੇ ਕਰਕੇ, ਸਿੱਧੂ ਦੇ ਮਨਕਿਰਤ ਮੈਨੂੰ ਇੰਨਾ ਜਾਣਦਾ ਨੀ ਸੀ, ਉਹ ਚਾਚੇ ਨੂੰ ਕਹਿੰਦਾ ਚਾਚਾ ਕੋਈ ਨੀ ਆ ਜਾਓ, ਹੋਰ ਚਾਚਾ ਕਿਵੇਂ ਆਏ ਜੇ ਮਿਲ ਕੇ ਚੱਲ। ਉਦੋਂ ਬਾਅਦ ਇਹ ਲੈ ਕੇ ਉਹਨੂੰ ਪ੍ਰੇਮ ਨੂੰ ਖਿੱਚ ਕੇ ਜੇ ਅੰਦਰ ਲੈ ਗਏ ਬਈ, ਉੱਥੇ ਹੋਰ ਬੈਠੇ ਸੀ ਖਾਸੇ ਬੰਦੇ 2-3 ਜਾਣੇ, ਇੱਕ ਉਹ ਹਾਕੀ ਵਾਲੇ ਕੀ ਆ ਉਹ ਜਿਹੜੇ ਦਿਹਾੜੀ ਨੇ ਮਨਕਿਰਤ ਦੇ, ਉਹ ਬੈਠੇ ਸੀ ਸਾਰੇ ਜਾਣੇ। ਮੈਂ ਇਹਨੂੰ ਉੱਥੇ ਬਈ ਬੈਠਣ ਨੀ ਦਿੱਤਾ, ਕਿਉਂਕਿ ਆਪਾਂ ਨੂੰ ਪਤਾ ਸੀ ਵੀ ਇਹਦੇ ਨਾਲ ਬੈਠਣਾ ਨੀ ਹੈ ਨਾ ਉੱਥੇ, ਆਪਾਂ ਇਹਨੂੰ ਖਿੱਚ ਕੇ ਲੈ ਆਏ ਬਈ। ਉਦੋਂ ਬਾਅਦ ਇਹਨੂੰ ਕਿਹਾ ਵੀ ਜੋ ਤੈਨੂੰ ਪਤਾ ਵੀ ਬਣਦੀ ਨੀ ਵੀ ਤੂੰ ਇਹਨੂੰ ਕਿਵੇਂ ਪਤਾ ਲੱਗ ਗਿਆ ਵੀ ਤੂੰ ਉਰੇ ਆ, ਕਹਿੰਦਾ ਬਈ ਮੈਨੂੰ ਕੀ ਪਤਾ, ਇਹਨੇ ਹਾਲਾਂਕਿ ਇਹਨੇ ਮੈਸੇਜ ਮੂਸੇ ਕਰਕੇ ਇਹਨੇ ਆਪ ਹੀ ਦੱਸਿਆ ਸੀ। ਤੇ ਉਦੋਂ ਬਾਅਦ ਇਹ ਜਦੋਂ ਭੱਜਿਆ, ਇਹ ਕਹਿੰਦਾ ਵੀ ਮੈਂ ਸਿੱਧੂ ਨਾਲੋਂ ਆਏ ਹੋ ਗਿਆ, ਇਹਨੇ ਫੋਨ ਕਰਕੇ ਪਤਾ ਕੀ ਕਿਹਾ ਸਿੱਧੂ ਬਾਈ ਨੂੰ, ਕਹਿੰਦਾ ਬਾਈ ਹੁਣ ਆਪਾਂ ਆਪੋ ਆਪਣਾ ਦੇਖਾਂਗੇ, ਕਹਿੰਦਾ ਮੈਨੂੰ ਕਿਸੇ ਦਾ ਫੋਨ ਆਇਆ ਵੀ ਸਿੱਧੂ ਦੇ ਚੈਨਲ ਤੋਂ ਗਾਣੇ ਨੀ ਕਰਨੇ, ਕਹਿੰਦਾ ਵੀ ਬਈ ਆਪਾਂ ਹੁਣ ਆਪੋ ਆਪਣਾ ਦੇਖਾਂਗੇ। ਫਿਰ ਇਹਨੇ ਵਿਆਹ ਵੇਲੇ ਸੁਨੇਹਾ ਲਾਇਆ ਵੀ ਸਿੱਧੂ ਬਾਈ ਸਿੱਧੂ ਭਾ ਵੀ ਭਰਾ ਦਾ ਵਿਆਹ ਆਉਣਾ, ਸਿੱਧੂ ਬਾਈ ਕਹਿੰਦਾ ਵੀ ਇਲੈਕਸ਼ਨ ਦਾ ਟਾਈਮ ਆ, ਵੀ ਤੂੰ ਕਹਿੰਦਾ ਸੀ ਵੀ ਆਪੋ ਆਪਣਾ ਦੇਖਾਂਗੇ, ਵੀ ਤੂੰ ਆਪਦੇ ਰਾਹ ਮੈਂ ਆਪਦੇ ਰਾਹ, ਵੀ ਕੋਈ ਚੱਕਰ ਨੀ ਵੀ ਆਪਾਂ ਤੇਰੇ ਨਾਲ ਨਿਭਣ ਲੱਗਾ। ਇਹਦੇ ਨਾਲ ਕੋਈ ਗੱਲ ਨੀ ਕਰੀ ਮੁੜ ਕੇ ਉਹਨੇ, ਇਹ ਹੁਣ ਕਹੀ ਜਾਂਦਾ ਮੇਰੇ ਨਾਲ ਆਏ ਸੀ, ਮੇਰੇ ਨਾਲ ਸਹੀ ਸੀ ਸਾਰਾ ਕੁਛ, ਉਹ ਕੋਈ ਸਹੀ ਨੀ ਸੀ, ਇਹਦੇ ਨਾਲ ਇੱਕ ਨੰਬਰ ਕੁੱਟੀ ਜਾਂਦੇ ਨੇ ਸਾਰੇ ਯਾਰ। ਕੀ ਕੁਛ ਪ੍ਰੇਮ ਨੇ ਕਰੇ ਆਪਾਂ ਯਾਰ, ਕੋਈ ਚੀਜ਼ ਭੁੱਲਦੇ ਆ ਕਦੇ, ਆਹੋ ਇਹਨੇ ਕੀ ਕੁਛ ਜਲੂਸ ਕਢਾਇਆ, ਕਦੇ ਇੱਧਰ ਕਦੇ ਉੱਧਰ, ਕਿੱਥੇ ਕਿੱਥੇ ਨੀ ਭੱਜਿਆ, ਫਿਰ ਕੀ ਕੀ ਕਿੰਨਾ ਕੁ ਉੱਤੇ ਆ ਗਿਆ ਉਹਦੇ ਨਾਲ, ਹਾਂ ਕਿੱਡਾ ਵੱਧ ਗਿਆ ਯਾਰ। ਲੋਕ ਕਿਤੇ ਕਮਲੇ ਨੇ ਯਾਰ, ਲੋਕਾਂ ਨੂੰ ਕਿਤੇ ਕੋਈ ਪਤਾ ਨੀ, ਵਿੱਚ ਵਿਚਾਲੇ ਥੋੜੇ ਬਹੁਤੇ ਹੋਣਗੇ ਜਿਹੜੇ ਤੁਹਾਡੇ ਗੱਲਾਂ ਚ ਆ ਜਾਂਦੇ ਨੇ ਇੱਕ ਮਿੰਟ ਚ, ਵੀ ਹਾਏ ਵਿਚਾਰੇ ਵਿਚਾਰੇ ਓਏ ਉਹ ਵੀ ਹੈ ਨਾ, ਇਮੋਸ਼ਨਲ ਕਰ ਲੈਂਦੇ ਨੇ। ਆ ਇੱਕ ਬਾਈ ਕਹਿੰਦਾ ਪ੍ਰੇਮ ਮੂਸੇ ਆਇਆ ਸੀ, ਹਾਂ ਬਾਈ ਆ ਪਿੱਛੇ ਜੇ ਜਾ ਕੇ ਆਇਆ, 1.5 ਮਹੀਨਾ ਪਹਿਲਾਂ ਜਦੋਂ ਇੰਡੀਆ ਗਿਆ ਸੀ ਉਦੋਂ ਜਾ ਕੇ ਆਇਆ ਆਪਾਂ ਨੂੰ ਕੋਈ ਦਿੱਕਤ ਨੀ, ਆਪਾਂ ਰੈਡੀ ਆ। ਗੱਲ ਮੈਂ ਪੇਜਾਂ ਵਾਲੇ ਨੇ ਇਹ, ਠੀਕ ਆ, ਮਾੜਾ ਜਾ ਕਿਸੇ ਨੇ ਕੁਛ ਕਿਹਾ ਯਾਰ, ਜਿਹੜੇ ਪੇਜ ਸਿੱਧੂ ਬਾਈ ਦੇ ਨਾਂ ਤੇ ਆ, ਸਾਨੂੰ ਉੱਥੇ ਕਿਸੇ ਦਾ ਵੀ ਗਾਣਾ ਲੱਗਿਆ ਬੁਰਾ ਲੱਗਦਾ, ਤੁਹਾਨੂੰ ਮੈਂ ਸਿੱਧੀ ਗੱਲ ਕਹਿੰਦੀ, ਠੀਕ ਆ। ਜਿਹੜੇ ਵੀ ਕਿਸੇ ਪੇਜ ਤੇ ਉਹਦਾ ਹੁੰਦਾ ਜਾਂ ਕਿਸੇ ਹੋਰ ਚੱਕਰ ਚ ਹੁੰਦਾ, ਸਾਨੂੰ ਆਉਂਦੀ ਹੈ ਖਿਜ, ਠੀਕ ਆ। ਮੈਂ ਨਾਂ ਲੈ ਕੇ ਕਹਿ ਦੇਣਾ ਮੈਨੂੰ ਕੋਈ ਦਿੱਕਤ ਨੀ, ਚਾਹੇ ਨੇਤ ਆ, ਚਾਹੇ ਪ੍ਰੇਮ, ਚਾਹੇ ਹੋਰ 5-4 ਜਿਹੜੇ ਗਾਉਣ ਵਾਲੇ ਹੈਗੇ ਨੇ, ਉਹਨਾਂ ਦਾ ਗਾਣਾ ਲਾਉਣਾ, ਸਿੱਧੀ ਮੈਂ ਸਾਫ਼ ਦਿੱਕਤ ਕਹਿਣਾ, ਕੋਈ ਨੀ ਉਹਨਾਂ ਨੂੰ ਕੋਈ ਤਕਲੀਫ਼ ਦਿੱਕਤ ਹੈ ਤਾਂ ਮੈਨੂੰ ਲਾ ਲੈਣ, ਮਸਲਾ ਹੈ ਨੀ ਗਾ। ਸਾਨੂੰ ਪਿਊੜੀ ਵਾਲਾ ਸਿਸਟਮ ਨੀ, ਸਾਨੂੰ ਕਿਸੇ ਹੋਰ ਵਾਲਾ ਨੀ, ਇਹ ਚੀਜ਼ਾਂ ਚੂਜ਼ਾਂ ਨੀ ਕਰਕੇ ਬਾਹਲਾ ਲਾਈ ਵਾਲਾ ਜਾਂ ਇਹ ਵਾਲਾ ਸਿਸਟਮ ਕਰਕੇ ਨਾ ਰਾਜ਼ੀ ਆ ਨਾ ਸਾਨੂੰ, ਪਰ ਤੇਰੀ ਤੂੰ ਪੱਗ ਬੰਨ ਨਾ, ਠੀਕ ਆ, ਦਾੜੀ ਤੇਰੇ ਰੱਖੀ ਥੋੜੀ ਬਹੁਤ ਨਾ, ਸਾਨੂੰ ਵੀ ਕੁਛ ਵੀ ਤੂੰ ਕੀ ਬੋਲ ਰਿਹਾ ਕੀ ਨਹੀਂ, ਘੈਂਟ ਨਾ ਬਣ।
ਤੈਨੂੰ ਜ਼ਿਆਦਾ ਘੈਂਟ ਬਣਨ ਦਾ ਤੈਨੂੰ ਹੈਗਾ ਵਾਕਈ ਵੀ ਤੂੰ ਵਾਕਈ ਬਹੁਤ ਜੀ ਫਿਰ ਦੇਖੀ ਆਹ ਮੈਂ ਸਿੱਧੂ ਵਰ ਗਈ ਆ ਜੀ ਮੈਂ ਵੀ ਮੈਂ ਫਲਾਣਾ ਤੈਨੂੰ ਆਈ ਤੇਰੇ ਮਨ ਚ ਤਾਂ ਸਾਨੂੰ ਚੇਤੇ ਕਰ ਲਈ ਬਰੀ ਆਪਾਂ ਸਿੱਧਮ ਸਿੱਧੀ ਕਰ ਸਿੱਧੂ ਵਰ ਗਿਆ ਨਾ ਤਾਂ ਇੰਡੀਆ ਆ ਕੇ ਰਹਿ ਭਰਾਵਾ ਆ ਜਾ ਲੱਗ ਜੂ ਬਦਾ ਪੰਜਾਬ ਤਾਂ ਰਹਿ ਭਾਈ ਤੂੰ ਸਿੱਧੂ ਵਰ ਕਰ ਗਾ ਲੈ ਸਿੱਧੂ ਜਿੱਡੇ ਜਿੱਡੇ ਪੰਗੇ ਤਾਂ ਲੈ ਸਿੱਧੂ ਦਾ ਤਾਂ ਜਿੱਡਾ ਰੌਲਾ ਸੀ ਸਿੱਧੂ ਕੋਈ ਡਰਦਾ ਨਹੀਂ ਸੀ ਤੇਰੇ ਵਾਂਗੂ ਤੂੰ ਤਾਂ ਬੇਸਮੈਂਟਾਂ ਚ ਲੁਕ ਜਾਂਦਾ ਸੀ ਕਹਿੰਦੇ ਉਹ ਯਾਰ ਇਹ ਜਦੋਂ ਚੀਜ਼ਾਂ ਪਤਾ ਲੱਗਦੀਆਂ ਲੋਕਾਂ ਦੇ ਪੈਸੇ ਮੈਂ ਸੁਣਿਆ ਇਹਦੇ ਪਿੱਛੇ ਕੋਈ ਇਹਨਾਂ ਨੇ ਕੋਈ ਉਦੋਂ ਜਦੋਂ ਚੱਲਿਆ ਇਹਨਾਂ ਦਾ ਕੋਈ ਰੌਲਾ ਰੂਲਾ ਉਦੋਂ ਇਹਦੇ ਪਿੱਛੇ ਬੰਦੇ ਹੁੰਦੇ ਪਏ ਕਹਿੰਦੇ ਇਹ ਲੁਕ ਗਿਆ ਜਾ ਕੇ ਬੇਸਮੈਂਟਾਂ ਚ ਕਦੇ ਕਿਤੇ ਕਦੇ ਕਿਤੇ ਉਹੀ ਬਸ ਯਾਰ ਉਹੀ ਆ ਉਦੋਂ ਪਹਿਲਾਂ ਇੱਲੀ ਆ ਵਿੱਚ ਗਏ ਨੇ ਇੱਲੀ ਨਹੀਂ ਉਹ ਯਾਰ ਉਹਨੇ ਕੀ ਖਟ ਮੰਗ ਲੈਂਦਾ ਫਲਾਣਾ ਹਾਂ ਵੀ ਮਾਫੀ ਮੰਗ ਲੈਂਦਾ ਉਹ ਐ ਹੋ ਜਾਂਦਾ ਭਰਾਵਾ ਕਿਉਂ ਮੰਗ ਲੈਂਦਾ ਮਾਫੀ ਨੂੰ ਕਿਉਂ ਇਹ ਯਾਰ ਕੀ ਰੌਲਾ ਕੀ ਸੀ ਉਹਦਾ ਯਾਰ ਐਵੇਂ ਬਿਨਾ ਮਤਲਬ ਤੋਂ ਜੁੱਤੀਆਂ ਖਾਧੀਆਂ ਉਦੋਂ ਪੁਲਿਸ ਤੋਂ ਸਮਾਰ ਕੇ ਟਕਾ ਕੇ ਫਿਰ ਉਸ ਤੋਂ ਬਾਅਦ ਗਲਤੀ ਮੰਨ ਕੀ ਬਣਿਆ ਉਸ ਤੋਂ ਬਾਅਦ ਬੇਇੱਜ਼ਤੀ ਕਰਾਈ ਉਦੋਂ ਤੇਰੇ ਹੱਥ ਵਿੱਚ ਸਟੈਂਡ ਲਿਆ ਸਿੱਧੂ ਬਾਈ ਨੇ ਉਦੋਂ ਐਲੀ ਖਾਤਰ ਇੱਕ ਬੰਦਾ ਬੋਲਿਆ ਇੱਕ ਬੰਦਾ ਸਿਰਫ ਸਿੱਧੂ ਬਾਈ ਵੀ ਕਲਾਕਾਰਾਂ ਨੂੰ ਉਹਨੂੰ ਉਹਨੇ 295 ਚ ਵੀ ਸਪੈਸ਼ਲ ਜ਼ਿਕਰ ਕੀਤਾ ਸਾਰੀਆਂ ਗੱਲਾਂ ਹੀ ਪਤਾ ਸਾਰੀਆਂ ਨਾ ਸੀ ਤੇ ਸਾਨੂੰ ਬਹੁਤ ਹੱਦ ਤੱਕ ਪਤਾ ਨੀ ਇਹਨਾਂ ਨੂੰ ਹੋਰਾਂ ਨੂੰ ਪਤਾ ਨੀ ਪਰ ਸਾਨੂੰ ਪਤਾ